ਘਰ ਦੇ ਨਾਲ ਜੋੜਨਾ ਕੀਤਾ। ਸਾਧ ਸੰਗਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਅਵਤਾਰ ਧਾਰਨ ਕੀਤਾ, ਬੇਬੇ ਨਾਨਕੀ ਮਾਤਾ ਸੁਲੱਖਣੀ ਜੀ ਬੜੇ ਚਾਅ ਕਰਦੇ ਨੇ। ਉਹਨਾਂ ਦੇ ਅਵਤਾਰ ਜਦੋਂ ਹੋਇਆ ਘਰ ਵਿੱਚ ਬੜੀ ਰੌਣਕ, ਬੜਾ ਚਾਅ ਹੈ। ਇੱਕ ਅਨੋਖੀ ਬਾਤ, ਗੁਰੂ ਨਾਨਕ ਦੇ ਘਰ ਸਪੁੱਤਰ ਆਏ ਨੇ। ਦੁਨੀਆਂ ਦੇ ਵਿੱਚ ਬਾਲਕ ਬੜੇ ਹੁੰਦੇ ਨੇ, ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਗਤ ਜਲੰਦੇ ਦੇ ਮਾਲਕ ਤਪਦੀ ਸੜਦੀ ਲੁਕਾਈ ਨੂੰ ਠੰਡਿਆਂ ਕਰਨ ਵਾਸਤੇ ਆਏ ਸਨ। ਕੱਲ ਤਾਰਨ ਗੁਰੂ ਨਾਨਕ ਆਇਆ, ਉਹਨਾਂ ਦੇ ਘਰ ਵੀ ਜਿਸ ਪੁੱਤਰ ਆਏ ਨੇ ਸਾਧ ਸੰਗਤ, ਉਹ ਆਮ ਨਹੀਂ ਹਨ, ਉਹ ਵੀ ਬਖਸ਼ਿਸ਼ ਹੋਈ ਰੂਹ ਹੈ। ਜਦੋਂ ਘਰ ਵਿੱਚ ਜਨਮ ਹੋਇਆ ਕੀ ਵੇਖਦੇ ਨੇ, ਬਾਬਾ ਜੀ ਦੇ ਮਾਸ ਦੀਆਂ ਮੁੰਦਰਾਂ ਬਣੀਆਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ ਦੇ ਮਾਸ ਦੀ ਮੁੰਦਰਾ ਬਣੀ ਹੋਈ ਹੈ ਸਰੀਰ ਤੇ ਉੱਪਰ ਭੂਤ, ਤੇ ਜਦੋਂ ਕੋਈ ਦਰਸ਼ਨ ਕਰਦਾ ਤਾਂ ਫਿਰ ਕੀ ਕਹਿੰਦਾ, ਪੜਿਓ ਪਿਆਰ ਨਾਲ। ਗੁਰੂ ਨਾਨਕ ਦੇ ਘਰ ਆਇਆ, ਧੰਨ ਗੁਰੂ ਨਾਨਕ ਦੇ ਘਰ ਆਇਆ, ਮੁੰਦਰਾ ਵਾਲਾ ਜੋਗੀ ਹੈ। ਧੰਨ ਗੁਰੂ ਨਾਨਕ ਦੇ ਘਰ ਆਇਆ, ਮੁੰਦਰਾ ਵਾਲਾ ਜੋਗੀ ਹੈ। ਧੰਨ ਗੁਰੂ ਨਾਨਕ ਦੇ ਘਰ ਆਇਆ, ਮੁੰਦਰਾ ਵਾਲਾ ਜੋਗੀ ਹੈ। ਘਰ ਆਇਆ,
ਦੇ ਘਰ ਆਇਆ ਦਰਾ ਵਾਲਾ ਜੋਗੀ ਹੈ। ਧੰਨ ਗੁਰੂ ਨਾਨਕ ਦੇ ਘਰ ਆਇਆ ਦਰਾ ਵਾਲਾ ਜੋਗੀ ਹੈ। ਧੰਨ ਗੁਰੂ ਨਾਨਕ ਦੇ ਘਰ ਆਇਆ ਦਰਾ ਵਾਲਾ ਜੋਗੀ ਹੈ। ਗੁਰੂ ਨਾਨਕ ਦੇ ਘਰ ਆਇਆ ਦਰਾ ਵਾਲਾ ਜੋਗੀ ਹੈ। ਘਰ ਆਇਆ ਮੁੰਦਰਾ ਵਾਲਾ ਜੋਗੀ ਹੈ। ਪੰਜ ਗੁਰੂ ਨਾਨਕ ਦੇ ਘਰ ਆਇਆ ਮੁੰਦਰਾ ਵਾਲਾ।